जिथे बीजेपी आरएसएस नजर आते हैं उस तरह स्वागत करो जिमें मनोहर लाल खट्टर की सरकार ने हरियाणे में साडा किया। जिदन बीजेपी आरएसएस वाले साडे कोलों वोट मंगन आउण उन्हां दा बुछाड़ा वाला स्वागत करो। यह स्टेज मन दीआं भावनावां मन दे वलवले जाहर करन दी एक बहुत जबरदस्त स्टेज आ। जे अज असीं इत्थों ना बोल पाए इस तो बाद जो राजनीतिक सजा लगनिया ने उत्थे दा वीरो जां तां अकालियां दी गल होगी जां कांग्रेसियां दी होगी ते जां मेरे झाड़ू वाले वीरां दी होगी ते चौथी दा मैं नाम नहीं लैंदा क्योंकि बीजेपी भारतीय जनता पार्टी जिहड़ी कि पंजाब दे 117 हलकियां दे विच चोण लड़न दी 2022 दे विच तैयारी करी बैठी आ और अपने कल्ले कल्ले 117 हलकियां दे विच उन्हां ने आपदे ਬੂ ਆਪਣੇ ਆਫਿਸ ਬਣਾ ਲਏ ਹੋਏ ਨੇ। ਇਹਨਾਂ ਦੇ ਸਾਰੇ ਦਫ਼ਤਰ ਪੰਜਾਬ ਦੇ ਵਿੱਚੋਂ ਬੰਦ ਹੋਣੇ ਚਾਹੀਦੇ ਨੇ। ਕੀ ਪੰਜਾਬ ਦੇ ਵਿੱਚ ਬੀਜੇਪੀ ਆਉਣੀ ਚਾਹੀਦੀ ਆ? ਬਿਲਕੁਲ ਨਹੀਂ ਆਉਣੀ ਚਾਹੀਦੀ। ਤੁਸੀਂ ਤੁਹਾਡਾ ਸਾਰਿਆਂ ਦਾ ਸਾਥ ਬਣਦਾ ਜੇ ਉੱਥੇ ਬੀਜੇਪੀ ਦਾ ਕੋਈ ਨਜ਼ਰ ਆ ਜਾਂਦਾ ਉਹਨੂੰ ਉਲਟੇ ਪੈਰੀ ਵਾਪਸ ਭੇਜਿਆ ਜਾਂਦਾ। ਇਹੀ ਗੱਲ ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਆ ਕਿ ਜਿਸ ਹਲਕੇ 'ਚ ਚਾਹੇ ਉਹ MP ਹਲਕਾ ਹੋਵੇ ਚਾਹੇ MLA ਹਲਕਾ ਹੋਵੇ ਚਾਹੇ ਕੌਂਸਲਰ ਦਾ ਵਾਰਡ ਹੋਵੇ ਤੇ ਚਾਹੇ ਸਰਪੰਚੀ ਹੋਵੇ ਸਾਡੇ ਪਿੰਡ ਦੀ ਜਿੱਥੇ ਬੀਜੇਪੀ ਆਰਐਸਐਸ ਨਜ਼ਰ ਆਉਂਦੇ ਨੇ ਉਹਨਾਂ ਨੂੰ ਉਸੇ ਤਰ੍ਹਾਂ ਸਵਾਗਤ ਕਰੋ ਜਿਵੇਂ ਮਨੋਹਰ ਲਾਲ ਖੱਟਰ ਦੀ ਸਰਕਾਰ ਨੇ ਹਰਿਆਣੇ ਵਿੱਚ ਸਾਡਾ ਕੀਤਾ। ਕੀ ਕਰਨਾ? ਪਹਿਲੇ ਹਰਡਲ ਲੱਗੇ ਨੇ, ਉਸ ਤੋਂ ਬਾਅਦ ਉਹਨਾਂ ਹਰਡਲਾਂ ਦੇ ਉੱਤੇ ਕੰਡਾਲੀਆਂ ਤਾਰਾਂ ਲੱਗੀਆਂ ਨੇ, ਉਸ ਤੋਂ ਬਾਅਦ ਪਰਲੇ ਪਾਸੇ ਪੱਥਰ ਰੱਖੇ ਹੋਏ ਨੇ, ਉਸ ਤੋਂ ਅੱਗੇ ਖਾਈ ਖੋਦੀ ਹੋਈ ਆ 20 ਫੁੱਟ ਦੀ ਮੇਨ GD ਰੋਡ ਦੇ ਉੱਤੇ। ਉਸ ਤੋਂ ਬਾਅਦ ਕੀ ਹੋਇਆ? ਅੱਗੇ ਅਥਰੂ ਗੈਸ ਦੇ ਗੋਲੇ ਲਈ ਗੱਡੀਆਂ ਖੜੀਆਂ ਨੇ, ਉਸ ਤੋਂ ਪਿਛਲੇ ਪਾਸੇ ਕੀ ਆ? ਪੁਲਿਸ ਫੋਰਸ ਖੜੀ ਆ, ਹਰਿਆਣਾ ਪੁਲਿਸ ਵੀ ਖੜੀ ਆ ਤੇ ਉੱਥੇ ਦੀ ਪੈਰਾਮਿਲਟਰੀ ਫੋਰਸ ਵੀ ਖੜੀ ਆ ਬੰਦੂਕਾਂ ਲਈ ਔਰ ਉਹ ਤਿਆਰ ਬਰ ਤਿਆਰ ਖੜੇ ਨੇ ਕਿ ਕੋਈ ਵੀ ਇਹਨਾਂ ਵੱਲੋਂ ਕਮੀ ਆਈ ਤੇ ਅਸੀਂ ਆਪਦਾ ਕੰਮ ਕਰ ਲੈਣਾ। ਆਹ ਵੀਰੇ ਨੇ ਗੱਲ ਕੀਤੀ ਆ ਪਾਣੀ ਦੀਆਂ ਬੁਛਾੜਾਂ, ਹਾਂ ਬਾਕੀ ਗੱਲਾਂ ਸਾਡੇ ਲਈ ਔਖੀਆਂ ਨੇ, ਅਸੀਂ ਹਰਡਲ ਨਹੀਂ ਪੈਦਾ ਕਰ ਸਕਦੇ, ਅਸੀਂ ਟੋਏ ਨਹੀਂ ਪੱਟ ਸਕਦੇ ਆਪਦੇ ਦਰਾਂ ਮੂਹਰੇ ਕਿ ਸਾਡੇ ਦਰ ਉਹ ਨਾ ਆਉਣ। ਪਰ ਇੱਕ ਗੱਲ ਬੜੀ ਪਿਆਰੀ ਆ ਜਿਹੜੀ ਤੁਸੀਂ ਕਹੀ ਆ, ਪਾਣੀ ਦੀਆਂ ਬੁਛਾੜਾਂ ਉਹ ਵੱਡੀਆਂ ਗੱਡੀਆਂ ਨਾ ਪਾ ਸਕਦੇ ਤੇ ਸਾਡੇ ਘਰਾਂ 'ਚ ਟੂਟੀਆਂ ਤਾਂ ਲੱਗੀਆਂ ਹੀ ਹੋਈਆਂ ਨੇ, ਮੋਟਰਾਂ ਵੀ ਕੱਲੇ ਕੱਲੇ ਘਰ 'ਚ ਨੇ। ਜਿੱਦਣ ਬੀਜੇਪੀ ਆਰਐਸਐਸ ਵਾਲੇ ਸਾਡੇ ਕੋਲੋਂ ਵੋਟ ਮੰਗਣ ਆਉਣ ਉਹਨਾਂ ਦਾ ਬੁਛਾੜਾ ਵਾਲਾ ਸਵਾਗਤ ਕਰੋ, ਨਾਲੇ ਉਹਨਾਂ ਨੂੰ ਯਾਦ ਕਰਾਇਓ 25 ਨਵੰਬਰ ਨੂੰ ਤੁਸੀਂ ਉੱਥੇ ਹਰਿਆਣੇ ਦੇ ਬਾਰਡਰ 'ਤੇ ਕੀ ਕੀਤਾ ਸੀ।